ਵੈਲਕਮ ਬੈਕ ਟੂ ਦ ਸ਼ੋ ਹੈਲਥ ਟਾਕ ਵਿਦ ਬਲਬੀਰ। ਅਸੀਂ ਅੱਜ ਗੱਲਬਾਤ ਕਰ ਰਹੇ ਹਾਂ ਅਰਮਾਨ ਦੇ ਨਾਲ ਤੇ ਹਰਪ੍ਰੀਤ ਕੈਲਾ ਦੇ ਨਾਲ, ਬੱਚਿਆਂ ਦੇ ਨਾਲ, ਕਿ ਜਿਹੜੀਆਂ ਬੱਚਿਆਂ ਦੀਆਂ ਅਗਰ ਅਸੀਂ ਸਮੱਸਿਆਵਾਂ ਨੂੰ ਚੰਗੀ ਤਰ੍ਹਾਂ ਸਮਝੀਏ ਜਾਂ ਬੱਚਿਆਂ ਦੀ ਜਿਹੜੀ ਸਾਈਕੋਲੋਜੀ ਹੈਗੀ ਆ, ਬੱਚਿਆਂ ਦੀ ਜਿਹੜੀ ਥਿੰਕਿੰਗ ਹੈਗੀ ਆ, ਅਸੀਂ ਉਹਨੂੰ ਅਗਰ ਚੰਗੀ ਤਰ੍ਹਾਂ ਨਾਲ ਸਮਝੀਏ ਤਾਂ ਸਾਡਾ ਜਿਹੜਾ ਫਿਊਚਰ ਹੈ ਬੱਚਿਆਂ ਦਾ ਉਹ ਥੋੜ੍ਹਾ ਬੈਟਰ ਹੋ ਸਕਦਾ। ਸੋ ਮੈਂ ਆਪਦੇ ਵੱਲੋਂ ਇਹ ਕੋਸ਼ਿਸ਼ ਕਰਦੀ ਹਾਂ ਆਪਣੇ ਬੱਚਿਆਂ ਦੇ ਨਾਲ ਕਿ ਸਾਡੇ ਵਿੱਚ ਥੋੜ੍ਹੀ ਜਿਹੀ ਕਮਿਊਨੀਕੇਸ਼ਨ ਜ਼ਿਆਦਾ ਹੋਵੇ। ਸੋ ਹਰਪ੍ਰੀਤ ਇਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਬੀਇੰਗ ਫਰੈਂਡਲੀ ਵਿਦ ਯੂਰ ਕਿਡ ਇਜ਼ ਗੁੱਡ, ਔਰ ਜਿੱਦਾਂ ਤੁਸੀਂ ਹੁਣ ਹਾਈ ਸਕੂਲ ਕਰ ਚੁੱਕੇ ਹੈਗੇ ਆ, ਤੁਹਾਡੇ ਛੋਟੇ ਭੈਣ ਭਰਾ ਹੈਗੇ ਨੇ, ਸੋ ਕਈ ਵਾਰੀ ਕੀ ਹੁੰਦਾ ਕਿ ਕਈ ਫੈਮਲੀਜ਼ ਦੇ ਵਿੱਚ ਕਿਹਾ ਜਾਂਦਾ ਕਿ ਨਹੀਂ, ਬੱਚਾ ਨਾਲ ਥੋੜ੍ਹੇ ਜਿਹੇ ਸਟ੍ਰਿਕਟ ਰਹਿਣਾ ਚਾਹੀਦਾ, ਤੇ ਕਈ ਪੇਰੈਂਟਸ ਨੇ ਜਿਹੜੇ ਕਾਫੀ ਫਰੈਂਡਲੀ ਹੈਗੇ ਨੇ ਬੱਚਿਆਂ ਨਾਲ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਆਪਣੀ ਗਰੋਇੰਗ ਦੇ ਵਿੱਚ, ਲਾਈਕ ਅਪਬ੍ਰਿੰਗਿੰਗ ਦੇ ਵਿੱਚ ਤੁਹਾਨੂੰ ਕਿਹੜੀ ਚੀਜ਼ ਜ਼ਿਆਦਾ ਬੈਟਰ ਲੱਗੀ? ਮੇਰੀ ਅਪਬ੍ਰਿੰਗਿੰਗ ਵਿੱਚ ਮੈਂ ਕਹਿ ਸਕਦੀ ਹਾਂ ਵੈਰੀ ਲੱਕੀ ਸੀ ਵੀ ਮੰਮੀ ਡੈਡੀ ਜੀ ਬਹੁਤ ਅੰਡਰਸਟੈਂਡਿੰਗ ਸੀ, ਐਂਡ ਤਾਂ ਹੀ ਮੈਂ ਕਦੇ ਝੂਠ ਬੋਲਣ ਦੀ ਲੋੜ ਨਹੀਂ ਪਈ। ਲਾਈਕ ਨਿੱਕੇ ਮੋਟੇ ਝੂਠ ਤਾਂ ਹੁੰਦੇ ਆ, ਪਰ ਆਈ ਮੀਨ ਬਿਗ ਥਿੰਗਸ, ਇੰਪੋਰਟੈਂਟ ਥਿੰਗਸ, ਮਾਈ ਲਾਈਫ ਐਂਡ ਕਿਹੜੀਆਂ ਗਲਤੀਆਂ ਹੁੰਦੀਆਂ, ਕੋਈ ਰਿਸਕ ਹੁੰਦਾ, ਡੇਂਜਰ, ਝੂਠ ਬੋਲਣਾ ਨਹੀਂ ਪਿਆ। ਪਰ ਫਰੈਂਡਾਂ ਨਾਲ, ਈਵਨ ਅਦਰ ਫੈਮਲੀਜ਼, ਇਹੀ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਆ, ਬਿਕਾਜ਼ ਮਾਂ ਪਿਓ ਸਮਝਾਉਣਾ ਨਹੀਂ ਚਾਹੁੰਦੇ। ਉਹਨਾਂ ਨੇ ਬਸ ਲਾਈਕ ਵੈਰੀ ਸਟ੍ਰਿਕਟ ਰਹਿੰਦੇ ਆ। ਉਹਨਾਂ ਨੂੰ ਐਂ ਲੱਗਦਾ ਵੀ ਕਿ ਜਵਾਕ ਨੂੰ ਅਸੀਂ ਪੂਰਾ ਟਾਈਮ ਅਸੀਂ ਕੰਟਰੋਲ ਕਰਾਂਗੇ, ਸਾਨੂੰ ਸਾਰਾ ਪਤਾ, ਅਸੀਂ ਕੰਟਰੋਲ ਕਰਾਂਗੇ ਕਿਹਨਾਂ ਨਾਲ ਜਾਂਦੇ ਆ, ਕਿੱਥੇ ਜਾਂਦੇ ਆ, ਕਦੋਂ ਆਉਣਾ, ਕਦੋਂ ਜਾਣਾ, ਵੀ ਅਸੀਂ ਇਹਨਾਂ ਨੂੰ ਬਚਾ ਸਕਦੇ ਹਾਂ। ਆਈ ਡੋਨਟ ਨੋ ਵਟ ਦੇ ਵਾਂਟ ਟੂ ਸੇਵ ਦਮ ਫਰਮ, ਬਟ ਇਹਨਾਂ ਨੂੰ ਐਂ ਲੱਗਦਾ ਵੀ ਕਿ ਅਸੀਂ ਕੰਟਰੋਲ ਕਰਾਂਗੇ, ਉਹੀ ਕਰਨਗੇ ਕਿਹੜਾ ਅਸੀਂ ਚੂਜ਼ ਕੀਤਾ। ਅਤੇ ਫਿਰ ਇਹੀ ਜੋ ਬੱਚੇ ਕਿਹਨਾਂ ਨੂੰ ਇਹ ਲਾਈਕ ਸਫੋਕੇਸ਼ਨ ਦੀ ਫੀਲਿੰਗ ਹੁੰਦੀ ਆ, ਉਹੀ ਸਭ ਤੋਂ ਵੱਧ ਚਾਹੁੰਦੇ ਆ ਵੀ ਅਸੀਂ ਬ੍ਰੇਕ ਫ੍ਰੀ ਕਰੀਏ। ਕਿਹਨਾਂ ਨੂੰ ਜੇਲ੍ਹ 'ਚ ਰੱਖੋਗੇ, ਉਹੀ ਸਭ ਤੋਂ ਵੱਧ ਚਾਹੁੰਦੇ ਅਸੀਂ ਬਾਹਰ ਨਿਕਲੀਏ, ਕਿ ਓਪਨ ਕਮਿਊਨੀਕੇਸ਼ਨ ਹੋਵੇ। ਲਾਈਕ ਇਫ ਯੂ ਆਰ ਮਾਈ ਮਮ, ਵੀ ਓਕੇ ਮਮ, ਅਸੀਂ ਮੂਵੀ ਦੇਖਣ ਜਾਣਾ, ਲਾਈਕ ਫਰਾਈਡੇ ਨਾਈਟ ਆ, ਵੈਂਟ ਟੂ ਸਕੂਲ ਆਲ ਵੀਕ, ਆਹ ਮੁੰਡਿਆਂ ਨੇ ਆਉਣਾ, ਆਹ ਕੁੜੀਆਂ ਨੇ ਆਉਣਾ, ਇੱਕ ਮੂਵੀ ਆ, ਫਿਰ ਅਸੀਂ ਘਰੇ ਆ ਜਾਣਾ। ਇਫ ਯੂ ਸੇ ਨੋ ਐਂਡ ਆਈ ਸੇ ਵਾਈ, ਅਤੇ ਤੁਸੀਂ ਕਿਹਾ ਬਿਕਾਜ਼ ਮੈਂ ਕਹਿਤਾ, ਜਾਂ ਤੈਨੂੰ ਜਾਣ ਦੀ ਲੋੜ ਨਹੀਂ, ਜਾਂ ਤੂੰ ਐਵੇਂ ਕਾ, ਅਤੇ ਫਿਰ ਨਾ, ਲਾਈਕ those are not good answers. That's not a reason ਤੁਸੀਂ ਬਸ ਫਿਰ ਆਪਦਾ ਪਾਵਰ ਯੂਜ਼ ਕਰਕੇ ਬਿਕਾਜ਼ ਨਹੀਂ ਮੈਂ ਇਹਨੂੰ ਘਰੇ ਹੀ ਰੱਖਣਾ। That's not good. ਇੱਥੇ ਕਮਿਊਨਿਟੀ ਆ, ਵੀ ਤੁਸੀਂ ਬਾਹਰ ਲੋਕਾਂ ਨੂੰ ਮਿਲੋ। There's so many things to do here. ਤੁਸੀਂ ਉਹ like you know ਆਪਦਾ ਇੰਡੀਆ like ਛੱਡ ਕੇ ਆਏ ਹੋ ਇੱਥੇ for all the opportunities. That includes making friends, making connections, learning social, the world, how to sorry, ਕਦੇ ਤੁਹਾਨੂੰ ਇਹ ਫੀਲ ਹੋਇਆ ਕਿ ਕਲਾਸ ਦੇ ਵਿੱਚ ਜਿੱਦਾਂ ਇਫ ਨਾਟ ਵਿਦ ਯੂ, ਵਿਦ ਮੇਬੀ ਯੂਰ ਵਨ ਆਫ ਯੂਰ ਫਰੈਂਡਸ, ਜਿਹਦੇ ਵਿੱਚ ਹੋਵੇ ਕਿ ਕਿਸੇ ਦੇ ਪੇਰੈਂਟਸ ਬਹੁਤ ਸਟ੍ਰਿਕਟ ਹੈਗੇ ਨੇ ਅਤੇ ਉਹ ਹਮੇਸ਼ਾ ਨਾ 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 ਕਹਿ ਰਹੇ ਨੇ, ਅਤੇ ਬਾਕੀ ਕਲਾਸਮੇਟਸ ਆਰ ਸੇਇੰਗ ਮੈਨ ਯੂਰ ਪੇਰੈਂਟਸ, ਸਮਥਿੰਗ ਲਾਈਕ ਦੈਟ ਕਾਈਂਡ ਆਫ ਸਲੈਂਗ, ਲਾਈਕ ਕਿ so many, especially ਕੁੜੀਆਂ ਤੇ ਹੁਣ ਥੋੜ੍ਹਾ ਜਿਹਾ ਲਾਈਕ with my younger cousins it's a little better, but I think ਕਦੋਂ ਮੈਂ ਹਾਈ ਸਕੂਲ ਵਿੱਚ ਸੀ ਬਹੁਤ ਸੀਗਾ, ਤੂੰ ਨਹੀਂ ਜਾਣਾ, ਤੈਨੂੰ ਜਾਣ ਦੀ ਲੋੜ ਨਹੀਂ। ਐਂਡ ਰੀਅਲੀ ਟਰੂਥਫੁਲੀ ਫਿਰ ਲਾਈਕ ਜੀ ਨਹੀਂ ਕਰਦਾ ਉਹ ਬੰਦੇ, ਲਾਈਕ ਉਹ ਬਣਾ ਬੰਦਾ, ਪਰ ਉਹ ਲਾਈਕ ਉਹ ਫਰੈਂਡ ਛੱਡਣੀ ਪੈਂਦੀ ਆ, ਬਿਕਾਜ਼ ਉਹਨਾਂ ਦੇ ਮੰਮੀ ਡੈਡੀ ਘਰੇ ਫੋਨ ਕਰਨ ਲੱਗ ਜਾਂਦੇ ਆ, ਐਂਡ ਅਨਨੈਸੈਸਰੀਲੀ ਸਟ੍ਰਿਕਟ ਆ। ਐਂਡ ਯੂ ਡੂ ਸੇ ਯੂਰ ਲਾਈਕ ਵਾਟਸ ਰੋਂਗ ਵਿਥ ਯੂਰ ਪੇਰੈਂਟਸ, ਬਿਕਾਜ਼ ਉੱਥੇ ਬੱਚੇ ਨੂੰ ਵੀ ਇਨਫੀਰੀਟੀ ਕੰਪਲੈਕਸ ਹੁੰਦਾ ਹੋਏਗਾ ਕਿ ਓ ਮਾਈ ਗॉड, ਮੇਰੇ ਪੇਰੈਂਟਸ ਇੰਨੇ ਜ਼ਿਆਦਾ ਸਟ੍ਰਿਕਟ ਨੇ, ਮੈਨੂੰ ਕਿਤੇ ਵੀ ਜਾਣ ਨਹੀਂ ਦਿੰਦੇ, ਮੇਰੇ ਬਾਕੀ ਜਿਹੜੇ ਫਰੈਂਡਸ ਹੈਗੇ ਨੇ ਉਹ ਇੰਜੋਏ ਕਰ ਰਹੇ ਨੇ, ਉਹ ਬਾਹਰ ਜਾ ਰਹੇ ਨੇਗੇ, ਤੇ then might be they're stuck at home and they're not exposed to the environment. Maybe they're gonna choose something wrong later on, right? They do. I've seen it, especially in high school. ਕਿੰਨਾ ਕੁੜੀ ਜਾਂ ਮੁੰਡਾ ਹੋਵੇ, ਕਿੰਨਾ ਤੁਸੀਂ ਉਹਨਾਂ ਨੂੰ ਘੁੱਟ ਕੇ ਰੱਖੋਗੇ, ਉਨਾ ਹੀ the first second ਕਿਹੜਾ ਮੌਕਾ ਉਹਨਾਂ ਨੂੰ ਮਿਲ ਗਿਆ ਫਰੀਡਮ ਦਾ, ਉਹਨਾਂ ਨੇ ਹਮੇਸ਼ਾ ਉਦੋਂ ਗਲਤੀ ਕਰਨੀ ਆ। ਇਟਸ ਲਾਈਕ ਅ ਲਾਅ ਆਫ ਨੇਚਰ। ਕਈ ਵਾਰੀ ਦੇਖੀਦਾ ਕਿ ਹਾਈ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਹੈਗੇ ਨੇ ਉਹ ਸਿਗਰਟਾਂ ਪੀ ਰਹੇ ਨੇ, ਕਈਆਂ ਕੋਲੇ ਜਿਸ ਤਰ੍ਹਾਂ ਅੱਜ ਕੱਲ੍ਹ ਤਾਂ ਡਰੱਗਸ ਐਂਡ ਆਲ ਦੈਟ ਇਜ਼ ਰੀਅਲੀ ਯੂ ਨੋ ਅ ਬਿਗ ਇਸ਼ੂ ਇਨ ਦ ਕਮਿਊਨਿਟੀ, ਸਪੈਸ਼ਲੀ ਇਨ ਦ ਹਾਈ ਸਕੂਲਸ, ਐਂਡ ਹੁਣ ਤਾਂ ਮਿਡਲ ਸਕੂਲ ਦੇ ਵਿੱਚ ਵੀ ਕਈ ਵਾਰੀ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਨੇ। ਸੋ ਅਗਰ ਪੇਰੈਂਟਸ ਇੰਨੀ ਜ਼ਿਆਦਾ ਕਹਿੰਦੇ ਆ ਕਿ ਉਹਨਾਂ ਨੂੰ ਇੰਨਾ ਜ਼ਿਆਦਾ ਕੰਟਰੋਲ 'ਚ ਨਹੀਂ ਰੱਖਣਗੇ, ਸੋ ਹਾਊ ਦੇ ਗੋਨਾ ਕੰਟਰੋਲ ਦੈਟ? Your education, because ਸਾਰਿਆਂ ਨੂੰ ਪਤਾ, for instance, cigarettes, everyone knows they cause cancer, everyone knows ਵੀ cigarettes have no positive, ਕੋਈ ਆਪਦੀ ਹੈਲਥ ਵਾਸਤੇ ਕੋਈ ਚੀਜ਼ ਨਹੀਂ, ਪਰ ਕੀ ਤੁਸੀਂ ਬਸ ਕਹੋਗੇ ਨਹੀਂ ਕਰਨਾ, ਲਾਈਕ ਸ਼ਰਾਬ ਨਹੀਂ ਪੀਣੀ, ਆ ਵੀ ਨਹੀਂ ਕਰਨਾ, ਆ ਵੀ ਨਹੀਂ ਕਰਨਾ, ਤੇ ਸਮਝਾਓਗੇ ਨਹੀਂ ਵੀ ਲਾਈਕ ਬਹੁਤ ਲਾਈਕ ਤੇਰੀ ਹੈਲਥ ਵਾਸਤੇ ਬੈਡ ਆ। ਘਰੇ ਐਜੂਕੇਸ਼ਨ ਚਾਹੀਦੀ ਆ। ਉਹ ਤੋਂ ਬਾਅਦ ਕਿਹੜੇ ਬੱਚੇ ਨੇ ਡਿਸਾਈਡ ਕੀਤਾ ਵੀ ਮੈਂ ਕਰਨਾ, ਤੁਸੀਂ ਉਹਨੂੰ ਲੌਕ ਅਪ ਕਰਕੇ ਰੱਖ ਲਓ, ਤੁਸੀਂ ਉਹਨੂੰ ਪੂਰੀ ਫਰੀਡਮ ਦੇ ਲਓ। ਦ ਕਿਡ ਹੂ ਡਜ਼ਨਟ ਨੋ ਕਾਤੇ ਨਹੀਂ ਕਰਨਾ, ਉਹ ਕਰੂਗਾ। ਤੇ ਤੁਹਾਨੂੰ ਲੱਗਦਾ ਕਿ ਫਰੈਂਡਸ ਦਾ ਜ਼ਿਆਦਾ ਇਨਫਲੂਐਂਸ ਹੈ ਇਸ ਚੀਜ਼ 'ਤੇ
ਕਿ ਜਿਹੜੇ ਜਿਨ੍ਹਾਂ ਦੇ ਨਾਲ ਉਹ ਖੜਦਾ ਬੈਠਦਾ ਹੈਗਾ। ਸੋ ਅਗਰ ਆਪ ਬੱਚਾ ਠੀਕ ਹੈ, ਉਹਦਾ ਕਮਿਊਨੀਕੇਸ਼ਨ ਵੀ ਬਹੁਤ ਵਧੀਆ ਹੈਗਾ, ਘਰੇ ਮਾਂ-ਬਾਪ ਵੀ ਉਹਨੂੰ ਪੂਰਾ ਟਾਈਮ ਦਿੰਦੇ ਨੇ, ਗੱਲਬਾਤ ਕਰਦੇ ਨੇ, ਸਮਝਾਉਂਦੇ ਨੇ, ਬਟ ਸਮਹਾਉ ਵਨ ਡੇ ਸਮਥਿੰਗ ਲਾਈਕ ਦੈਟ ਹੈਪਨਸ ਬਿਕਾਜ਼ ਮੇਬੀ ਉਹਦੇ ਜਿਹੜੇ ਫਰੈਂਡ ਸੀ ਸਾਰੇ ਹੀ ਇੱਦਾਂ ਦੇ ਸੀਗੇ, ਤਾਂ ਕਰਕੇ ਉਹਨੇ ਇੱਦਾਂ ਕੀਤਾ। ਉਹਨਾਂ ਦਾ ਇਨਫਲੂਐਂਸ ਸੀਗਾ ਕਿਉਂਕਿ 8-8 ਘੰਟੇ ਤਾਂ ਤੁਸੀਂ ਸਕੂਲ 'ਚ ਰਹਿਣਾ ਹੈਗਾ। You spend more time with those people. Yeah. And I think obviously ਤੁਹਾਡੀ ਕਿਹੜੀ surroundings ਆ, ਤੁਹਾਡੀ affect ਤਾਂ ਹੁੰਦਾ, but ਉਹ all like ਤੁਹਾਡੇ mind ਤੇ ਕਿ ਘਰੇ ਜਾਂ ਤੁਹਾਡੀ ਆਪਦੀ ਮਰਜ਼ੀ ਹੈ, like ਵੀ ਮੈਂ ਸਿਗਰਟ ਕਦੇ ਨਹੀਂ like try ਕਰਨੀ, if that's the decision you make, ਫਿਰ ਤੁਹਾਡੇ friends ਕਹਿ ਦਿੰਦੇ yo and they'll stop asking, like ਇੱਥੇ parents ਨੂੰ ਇਹ ਲੱਗਦਾ ਵੀ ਸਾਰੇ ਜਵਾਕ ਬਸ ਮੇਰੇ ਜਵਾਕ ਨੂੰ ਖਰਾਬ ਕਰਨਾ ਚਾਹੁੰਦੇ ਆ। Nobody cares that much. Everyone's living for themselves. That I heard ਕਿ ਹਾਂ ਉਹ ਬੱਚੇ ਨੇ ਖਰਾਬ ਕਰਤਾ, ਬੱਚੇ ਨੇ yes, but to be honest ਮੈਂ ਤਾਂ ਇਹ ਕਹਾਂਗੀ ਕਿ ਜਿਹੜੇ ਤੁਹਾਡੇ ਬੱਚੇ ਦੇ ਫਰੈਂਡਸ ਹੈਗੇ ਨੇ, ਤੁਸੀਂ ਉਹਨਾਂ ਨੂੰ ਜਾਣੋ, ਉਹਨਾਂ ਨੂੰ ਆਪਣੇ ਘਰੇ ਬੁਲਾਓ। ਅਗਰ ਉਹ ਕੋਈ ਪਾਰਟੀ ਕਰਨਾ ਚਾਹੁੰਦੇ ਨੇ, ਉਹ ਕਿਸੇ ਦੀ ਬਰਥਡੇ ਪਾਰਟੀ ਹੈ, ਡਾਂਸ ਕਰਨਾ ਚਾਹੁੰਦੇ ਨੇ, ਜਾਂ ਉਹ ਮੂਵੀ ਤੇ ਜਾਣਾ ਚਾਹੀਦਾ, ਤੁਸੀਂ ਲੈ ਜਾਓ। ਜਸਟ ਡੂ ਵਾਲੰਟੀਅਰ, ਜਸਟ ਬੀ ਫਰੈਂਡ ਵਿਦ, ਨਾਟ ਜਸਟ ਵਿਦ ਯੂਰ ਓਨ ਕਿਡ। ਹਰ ਆਪਣੇ ਬੱਚੇ ਦੇ ਜਿੰਨੇ ਫਰੈਂਡਸ ਨੇ ਉਹਨਾਂ ਨਾਲ ਵੀ ਫਰੈਂਡਲੀ ਹੋਵੋ। ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਨਾਲ ਗੱਲਬਾਤ ਕਰੋ, ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਬੱਚੇ ਝੂਠ ਨਹੀਂ ਬੋਲ ਰਹੇ। ਬੱਚਾ ਜਿੱਥੇ ਵੀ ਜਾ ਰਿਹਾ, ਤੁਸੀਂ ਅਗਰ ਉਹ ਕਹਿ ਰਿਹਾ, ਤੁਸੀਂ ਉਹਦੇ ਨਾਲ ਜਿਹਨੂੰ ਅੰਡਰਸਟੈਂਡਿੰਗ ਹੈਗੀ ਆ, ਤੁਸੀਂ ਉਹਨੂੰ ਖੁਦ ਛੱਡ ਕੇ ਆਓ, ਠੀਕ ਹੈ। ਜਦੋਂ ਤੁਸੀਂ ਸਾਰੇ, ਮੈਨੂੰ ਲੱਗਦਾ ਕਿ ਫਰੈਂਡਸ ਦੇ ਨਾਲ ਵੀ ਫਰੈਂਡਲੀ ਹੋਵੋਗੇ, ਬੱਚੇ ਨਾਲ ਵੀ ਫਰੈਂਡਲੀ ਹੋਵੋਗੇ, ਥੋੜਾ ਓਪਨ ਕਮਿਊਨੀਕੇਸ਼ਨ ਹੋਏਗਾ, ਯੂ ਕੈਨ ਬੈਟਰ ਮੇਕ them ਅੰਡਰਸਟੈਂਡ ਨਾਟ ਜਸਟ ਯੋਰ ਕਿਡ ਬਟ ਦੀ ਅਦਰ ਕਿਡਸ ਟੂ, ਕਿ ਕਿਹੜੀ ਚੀਜ਼ ਸਹੀ ਹੈ, ਕਿਹੜੀ ਚੀਜ਼ ਗਲਤ। ਆਈ ਥਿੰਕ ਰਿਜ਼ਲਟ ਬੈਟਰ ਹੋਏਗਾ। It will. And the other thing is ਵੀ ਆਪਣੀ ਕਮਿਊਨਿਟੀ ਵਿੱਚ ਇਹ ਬਹੁਤ ਆ ਵੀ ਆਪਣੀ ਕਮਿਊਨਿਟੀ ਨਾਲ ਰਹੋ, ਪਰ ਮੈਂ ਲਾਈਕ ਐਕਸਪੀਰੀਅੰਸ ਨਾ ਕਹਿ ਸਕਦੀ ਹਾਂ ਵੀ ਆਪਣੀ ਕਮਿਊਨਿਟੀ ਨਾਲ ਰਹਿ ਕੇ ਕਿੰਨਾ ਮੈਂ ਦੂਸਰੀਆਂ ਕਲਚਰਸ ਤੋਂ ਸਿੱਖਿਆ, ਉਹ ਮੇਰੇ ਕਲਚਰ 'ਚ ਕਦੇ ਨਹੀਂ ਮਿਲਣਾ। ਮੈਂ ਯੂਨੀਵਰਸਿਟੀ ਅੰਡਰਗ੍ਰੈਡ ਇੱਥੇ ਕੀਤਾ ਸੀਗਾ, ਸਾਰੇ ਮੇਰੇ ਆਪਣੇ ਫਰੈਂਡ ਸੀਗੇ। ਕਦੋਂ ਫਿਰ ਮੈਨੂੰ ਫਾਰਮੇਸੀ ਨੋਵਾ ਸਕੋਸ਼ਾ ਕਰਨੀ ਪਈ, ਉੱਥੇ ਆਪਣੀ ਕਮਿਊਨਿਟੀ ਹੈ ਨਹੀਂ। ਉੱਥੇ ਕਿੰਨਾ ਮੈਂ ਗੋਰਿਆਂ ਤੋਂ ਸਿੱਖਿਆ ਅਬਾਊਟ ਰਿਸਪੌਂਸਿਬਿਲਿਟੀ ਐਂਡ independence and you know your life is your life and everything good and everything bad you have to do for yourself. ਉਹ ਕਦੇ ਆਪਣੀ ਕਮਿਊਨਿਟੀ ਨਹੀਂ ਸਿਖਾਉਂਦੀ, ਬਿਕਾਜ਼ ਇੱਥੇ ਆਪਣੀ ਕਮਿਊਨਿਟੀ ਨੂੰ ਇਹ ਹੁੰਦਾ ਵੀ ਲਾਈਕ ਮੰਮੀ ਡੈਡੀ ਨੇ ਬਚਾ ਲੈਣਾ, ਲਾਈਕ ਕੋਈ ਨਾ ਸਾਰਿਆਂ ਲਾਈਕ ਲੋਕਾਂ ਨੂੰ ਬਹੁਤ ਪੈਸੇ ਦਿਖਾਉਣ ਦੀ ਹੁੰਦੀ ਆ। ਐਂਡ ਦੈਟਸ ਦ ਥਿੰਗ, ਇੱਥੇ ਆ ਕੇ ਤੁਸੀਂ ਉਹ ਲਾਈਕ ਆਪਦੀ ਕਮਿਊਨਿਟੀ ਨੂੰ ਛੱਡ ਕੇ ਸਾਰੀ ਕਮਿਊਨਿਟੀ ਨੂੰ ਦੇਖੋ। ਦੇयर ਸੋ ਮੈਨੀ ਅਦਰ ਪੀਪਲ ਇੱਥੇ ਲਾਈਕ ਸਾਰੇ ਮਾਂ ਪਿਓ ਕਹਿੰਦੇ ਆ like ਗੋਰਿਆਂ ਨਾਲ ਨਹੀਂ, ਕਾਲਿਆਂ ਨਹੀਂ, like you know racism for no reason, ਪਰ ਕਿੰਨਾ ਤੁਸੀਂ ਉਹਨਾਂ ਤੋਂ ਸਿੱਖ ਸਕਦੇ ਹੋ, like ਤੁਹਾਡੇ ਜਵਾਕਾਂ ਵਾਸਤੇ it's really good. So Arman, cutting back to you, how about your education at school? So ਜਿਸ ਤਰ੍ਹਾਂ ਮੰਮੀ ਡੈਡੀ ਤੁਹਾਨੂੰ ਘਰੇ ਪੜ੍ਹਾਉਂਦੇ ਹੈਗੇ ਨੇ, ਤੁਹਾਨੂੰ ਸਕੂਲ ਦੇ ਵਿੱਚੋਂ ਰਿਜ਼ਲਟ ਮਿਲਦਾ ਹੈਗਾ, anything you want to say about that, like the education, ਕਿ ਤੁਹਾਨੂੰ ਬਹੁਤ ਹੀ ਜ਼ਿਆਦਾ ਫੋਰਸ ਕਰਦੇ ਨੇ ਕਿ ਸਾਰਾ ਦਿਨ ਪੜ੍ਹੀ ਜਾ, ਇਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋ? ਮੈਂ ਕਹਿਣਾ ਚਾਹੁੰਦਾ ਹੈਗਾ ਜਿਹੜੇ ਦਰਸ਼ਕ ਹੈਗੇ ਨੇ ਭਈ, if there are any parents, that you try not to teach your kid your way of learning, because ਅੱਜ ਕੱਲ੍ਹ ਹੁਣ ਜਿਵੇਂ ਪਹਿਲਾਂ ਸਿਖਾਉਂਦੇ ਸੀ ਕਿ ਹੁਣ ਡਿਫਰੈਂਟ ਹੈਗਾ, ਹੁਣ ਚੇਂਜ ਹੋ ਗਏ ਤੇ ਕਈ So you experienced that at home ਕਿ ਜੇ ਤੁਹਾਡੇ ਮੰਮੀ ਕਿਸੇ ਚੀਜ਼ ਨਾਲ ਸਿਖਾਉਂਦੇ ਨੇ ਤੇ ਤੁਹਾਨੂੰ ਕਹਿੰਦੇ ਨੇ ਇਸ ਤਰ੍ਹਾਂ ਨਾਲ ਸਿੱਖ, ਪਰ ਸਕੂਲ 'ਚ ਕਿਸੇ ਹੋਰ ਤਰ੍ਹਾਂ ਨਾਲ ਸਿਖਾ ਰਹੇ ਨੇ? ਹਾਂਜੀ, ਮੇਰੇ ਨਾਲ ਹੋਇਆ ਸੀ। ਤੇ ਮੇਰੇ ਮੰਮੀ ਡੈਡੀ ਨੇ ਮੈਨੂੰ ਇੱਕ ਟਿਊਟਰ 'ਚ ਵੀ ਪਾਇਆ ਸੀ ਤੇ ਉੱਥੇ ਟੋਟਲੀ ਡਿਫਰੈਂਟ ਸੀਗਾ। School it was totally different, and it was totally different all three ways, so it was really hard for me to learn. Okay, so another thing I want to ask you, so ਜਦੋਂ ਤੁਹਾਡੇ ਗ੍ਰੇਡਿੰਗ ਆਉਂਦੀ ਹੈ, ਰਾਈਟ, ਘਰੇ ਗ੍ਰੇਡਸ ਆਉਂਦੇ ਨੇ, ਕੁਝ ਹੈ ਜਿਹੜਾ ਤੁਹਾਨੂੰ ਲੱਗਦਾ ਕਿ ਸ਼ਾਇਦ ਇੰਡੀਅਨ ਪੇਰੈਂਟਸ ਜ਼ਿਆਦਾ ਐਕਸਪੈਕਟੇਸ਼ਨਸ ਰੱਖਦੇ ਨੇ ਤੁਹਾਡੇ ਤੋਂ, ਤੁਹਾਡੀ ਕਲਾਸ ਦੇ ਵਿੱਚ ਕਿਸੇ ਨੇ ਕਿਹਾ ਹੋਵੇ? Indian parents always want top marks. They always want A's. That is so true. And they'll never say good job, they'll always say why is there a B here. So and I think parents ਨੂੰ ਇਹ ਗੱਲ ਸਮਝ ਨਹੀਂ ਆਉਂਦੀ ਵੀ ਬੱਚੇ ਤੇ ਕਿੰਨਾ ਅਸਰ ਪੈਂਦਾ। Like suicide rates in kids are the highest in high school. Yes. And because of the peer pressure from the parents. And ਉਹਨਾਂ ਨੂੰ ਇਹ ਲੱਗਦਾ ਵੀ ਸਕੂਲ ਦਾ ਸਟ੍ਰੈਸ ਹੋਣਾ, no, ਸਟ੍ਰੈਸ ਕਰੇ ਦੀ ਆ। Like ਤੁਸੀਂ ਕਿ ਬੱਚੇ ਨੂੰ ਕਹੋਗੇ ਨਹੀਂ ਵੀ okay you got 80, that's great, ਕਿ ਕਹੋਗੇ that's not enough, ਉਹਨੇ ਆ ਲਿਆ, ਫਲਾਣੇ ਨੇ ਇਹ ਕੀਤਾ, you're putting stress on your kid, and
ਉਹ ਜਵਾਕ ਫਿਰ like ਤੁਸੀਂ ਆਪਦੇ ਜਵਾਕ ਨੂੰ ਖੁਸ਼ ਦੇਖਣਾ ਚਾਹੁੰਦੇ ਹੋ, you're not making them happy when you So- put them down. Do you think like the career selection is according to kids or according to parents in like as you As have- of right now, I think it's mostly parents. It's not Wow. because it's not. Because I have heard like every parent is saying like ਉਹਨੇ ਜੋ ਬਣਨਾ ਉਹ ਬਣ ਲਵੇ but But in your it's friend ਉਹ circle ਆਏ ਕਹਿੰਦੇ ਆ ਵੀ okay ਕਿ ਤੂੰ ਡਾਕਟਰ ਇੰਜੀਨੀਅਰ ਜਾਂ ਤੂੰ like you know MBA ਕਰਨੀ ਆ, ਉਹਨਾਂ ਤਿੰਨਾਂ ਚੋਂ ਕੁਛ ਮਰਜ਼ੀ ਕਰ ਲਈ, ਹਾਂ। but it's not. ਕੋਈ ਇਹ ਨਹੀਂ ਕਹਿੰਦਾ ਤੂੰ interior designer ਬਣ. Nobody says like Modeling become an career. artist. Nobody says okay like you know what ਤੂੰ ਦੁਨੀਆ ਘੁੰਮ, become a photographer. ਕੋਈ ਨਹੀਂ ਚਾਹੁੰਦਾ ਵੀ ਮੇਰਾ ਜਵਾਕ ਇਹ ਕਰੇ, ਸਾਰੇ ਚਾਹੁੰਦੇ ਆ ਵੀ you know like ਨਾ ਦੇ ਮੂਰੇ title ਹੋਵੇ, whatever, doctor, you know, professor, like something all the professional. credentials. They don't like let kids ਕਿ ਆਪਣੀ hobby ਦੇ ਨਾਲ ਅੱਗੇ ਉਹ ਆਪਣੀ ਲਾਈਫ ਦੇ hobbies ਵਿੱਚ ਵੀ ਉਹ ਸ਼ੁਰੂ ਤੋਂ ਹੀ ਪਿਕ ਕਰਦੇ ਆ, like ਕਿ ਮੈਂ busy ਰੱਖਦੇ ਆ tutoring and like ਗੁਰਦੁਆਰੇ ਵਾਲੀ soccer ਹੁੰਦੀ ਆ league, they don't give them music lessons or drama lessons, or like you said, piano modeling, lessons, like modeling, nothing like that. And if they're ਇੱਕ ਦਿਨ ਮਾਂ ਪਿਓ ਨੂੰ like understand ਹੋਣਾ ਪੈਣਾ their kids are going to be adults, ਉਹਨਾਂ ਨੇ life ਆਪਦੇ ਵਾਸਤੇ live ਕਰਨੀ ਆ, ਇੱਥੇ Yeah. ਆ ਕੇ ਬਹੁਤ ਕੁਝ ਦਿੱਤਾ but it's the kids life. ਯਾ ਸੋ ਜੀ ਸਾਡਾ ਸਮਾਂ ਜ਼ਿਆਦਾ ਇਜਾਜ਼ਤ ਨਹੀਂ ਦੇ ਰਿਹਾ, ਅਸੀਂ ਬੜੇ ਥੈਂਕਫੁਲ ਹਾਂ ਅਰਮਾਨ ਦੇ ਤੇ ਹਰਪ੍ਰੀਤ ਕੈਲਾ ਦੇ ਕਿ ਉਹ ਸਾਡੇ ਨਾਲ ਆਏ ਤੇ ਉਹਨਾਂ ਨੇ ਆਪਣੀਆਂ ਜਿਹੜੀਆਂ ਭਾਵਨਾਵਾਂ ਨੇ ਸਾਡੇ ਸਾਰਿਆਂ ਨਾਲ ਸਾਂਝੀਆਂ ਕੀਤੀਆਂ, ਆਪਣੇ ਵਿਚਾਰ ਸਾਂਝੇ ਕੀਤੇ ਅਤੇ ਮੈਨੂੰ ਬੜੀ ਅੱਛੀ ਗੱਲ ਲੱਗੀ ਜਿਸ ਤਰ੍ਹਾਂ ਹਰਪ੍ਰੀਤ ਜੀ ਨੇ ਕਿਹਾ ਹੈਗਾ ਕਿ ਲੈਟ ਕਿਡਸ ਲਿਵ देयर ਲਾਈਫ, ਉਹਨਾਂ ਦੇ ਨਾਲ ਫਰੈਂਡਲੀ ਹੋਵੋ, ਉਹਨਾਂ ਦੀਆਂ ਚੋਇਸਿਸ ਨੂੰ ਅੰਡਰਸਟੈਂਡ ਕਰੋ ਤੇ let them make their choices. ਉਹਨਾਂ ਦੇ ਨਾਲ ਤੁਸੀਂ ਅਗਰ ਉਹਨਾਂ ਨੂੰ ਚੰਗਾ ਐਜੂਕੇਟ ਕਰੋਗੇ then they will be a better person tomorrow other than ਕਿ ਅਗਰ ਤੁਸੀਂ ਉਹਨਾਂ ਨੂੰ ਜਿੰਨਾ ਦਬਾ ਕੇ ਰੱਖੋਗੇ। ਸੋ ਆਪਾਂ ਮਿਲਾਂਗੇ ਅਗਲੇ ਹਫਤੇ ਇਸੇ ਟਾਈਮ ਦੇ ਉੱਤੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।